ਜਦੋਂ ਗੱਲ ਕਰਦੇ ਹਾਂ ਆਪਾਂ ਵੀਜ਼ਾਸ ਦੀ, ਇੱਕ ਪ੍ਰੋਸੈਸ ਸਟਾਰਟ ਹੁੰਦਾ ਉਸ ਜਰਨੀ ਤੋਂ ਲੈ ਕੇ ਵੀਜ਼ਾ ਤੱਕ ਪਹੁੰਚਣ ਲਈ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਪ੍ਰੋਫੀਸ਼ੈਂਸੀ ਟੈਸਟ, ਤੁਹਾਡੇ ਕੋਰਸ ਦੀ ਸਿਲੈਕਸ਼ਨ, ਤੁਹਾਡੇ ਕੰਸਲਟੈਂਟ ਦੀ ਸਿਲੈਕਸ਼ਨ, ਕਾਲਜ ਦੀ ਸਿਲੈਕਸ਼ਨ ਔਰ ਇਨਟੇਕ, ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਮਿਲਾ ਕੇ ਆਪਾਂ ਐਪਲੀਕੇਸ਼ਨ ਲੌਂਚ ਕਰਦੇ ਹਾਂ ਅਤੇ ਕਈ ਐਪਲੀਕੇਸ਼ਨਸ ਦੇ ਵੀਜ਼ਾਸ ਗ੍ਰਾਂਟ ਹੋ ਜਾਂਦੇ ਆ ਅਤੇ ਕਈ ਐਪਲੀਕੇਸ਼ਨਸ ਡਿਕਲਾਈਨ ਹੋ ਜਾਂਦੀਆਂ। ਸੋ ਇਹਨਾਂ ਦੇ ਪਿੱਛੇ ਤੁਹਾਡੀ ਕੰਸਲਟੈਂਟ ਦੀ ਸਿਲੈਕਸ਼ਨ ਵੀ ਬਹੁਤ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਵੈਲ ਐਕਸਪੀਰੀਅੰਸ ਕੰਸਲਟੈਂਟ ਤੁਹਾਡੀ ਐਪਲੀਕੇਸ਼ਨ ਦੇ ਅਕੋਰਡਿੰਗਲੀ ਤੁਹਾਨੂੰ ਕੰਟਰੀ ਸੁਜੈਸਟ ਕਰਦਾ, ਉਹਦੇ ਅਕੋਰਡਿੰਗਲੀ ਤੁਹਾਡਾ ਪ੍ਰੋਗਰਾਮ ਔਰ ਤੁਹਾਡਾ ਕਾਲਜ ਸੁਜੈਸਟ ਕਰਦਾ ਔਰ ਚੰਗੀ SOP ਦੇ ਨਾਲ ਫਾਈਲ ਰੀਪ੍ਰਜੈਂਟ ਕਰਦਾ ਕਿ ਜਿਸ ਕਾਰਨ ਤੁਹਾਡੇ ਵੀਜ਼ਾ ਗ੍ਰਾਂਟ ਹੋ ਜਾਂਦੇ ਆ, ਇੱਕ ਪੋਜ਼ਿਟਿਵ ਰਿਸਪੋਂਡ ਆਉਂਦਾ। ਉਹਦੇ ਦੂਸਰੇ ਸਾਈਡ 'ਤੇ ਅਗਰ ਆਪਾਂ ਦੇਖਿਆ ਜਾਏ ਕਈ ਐਪਲੀਕੇਸ਼ਨਸ ਰਿਫਿਊਜ਼ ਹੋ ਜਾਂਦੀਆਂ, ਕਈ ਕੰਸਲਟੈਂਟਸ ਆ ਜਾਂ ਕਈ ਸਟੂਡੈਂਟਸ ਦੀ ਜਿੱਦ ਹੁੰਦੀ ਹੈ ਕਿ ਮੈਂ ਪਰਟੀਕੁਲਰ ਸਪੈਸੀਫਿਕ ਇਸੇ ਕੰਟਰੀ ਦੇ ਵਿੱਚ ਹੀ ਅਪਲਾਈ ਕਰਨਾ, ਉਹ ਸਟੂਡੈਂਟ ਐਲੀਜੀਬਲ ਨਹੀਂ ਵੀ ਹੁੰਦਾ, ਸਟਿਲ ਤੁਸੀਂ ਅਪਲਾਈ ਕਰਦੇ ਹੋ, ਵੀਜ਼ਾ ਰਿਫਿਊਜ਼ ਹੋ ਜਾਂਦਾ, ਤੁਹਾਡਾ ਕੋਰਸ ਮਿਸਮੈਚ ਕਰਕੇ ਜਾਂ ਐਪਲੀਕੇਸ਼ਨ 'ਚ ਹੋਰ ਗਲਤੀਆਂ ਕਰਕੇ ਤੁਹਾਡੀ ਫਾਈਲ ਰਿਫਿਊਜ਼ ਹੋ ਜਾਂਦੀ ਹੈ। ਸੋ ਉਹਦਾ ਪਛਤਾਵਾ ਇਨ ਦੀ ਐਂਡ ਤੁਹਾਨੂੰ ਫੇਰ ਹੁੰਦਾ। ਸੋ ਇਹੀ ਸਾਰਿਆਂ ਨੂੰ ਸਲਾਹ ਦੇਣਾ ਚਾਹੂੰਗਾ ਕਿ ਆਪਣੀ ਜਿਹੜੀ ਐਪਲੀਕੇਸ਼ਨ ਅਪਲਾਈ ਕਰਨਾ ਚਾਹੁੰਦੇ ਹੋ, ਕੰਟਰੀ ਦੇ ਅਕੋਰਡਿੰਗਲੀ ਪਹਿਲਾਂ ਦੇਖੋ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੈ ਜਾਂ ਨਹੀਂ ਹੈ, ਅਗਰ ਐਲੀਜੀਬਲ ਹੁੰਦੀ ਹੈ ਫਿਰ ਉਸ ਕੰਟਰੀ ਦੇ ਵਿੱਚ ਅਪਲਾਈ ਕਰਾਓ, ਅਦਰਵਾਈਜ਼ ਐਪਲੀਕੇਸ਼ਨ ਜਿਹੜੀ ਹੈ ਰਿਫਿਊਜ਼ ਹੋ ਜਾਂਦੀ ਹੈ। ਰਿਫਿਊਜ਼ਲ ਕਾਫੀ ਕਾਰਨਾਂ ਕਰਕੇ ਹੋ ਜਾਂਦੀ ਹੈ, ਕੋਈ ਇੱਕ ਸਪੈਸੀਫਿਕ ਰੀਜ਼ਨ ਨਹੀਂ ਰਹਿੰਦਾ। ਅਗਰ ਕਿਸੇ ਏਜੰਟ ਦੀ ਗਲਤੀ ਹੈ ਜਾਂ ਕੋਈ ਤੁਹਾਡੀ ਕੋਈ ਮਿਸਟੇਕ ਹੈ, ਕੋਈ ਡਾਕੂਮੈਂਟ ਦੇ ਵਿੱਚ ਮਿਸਟੇਕ ਹੋ ਜਾਂਦੀ ਹੈ, ਉਸ ਐਪਲੀਕੇਸ਼ਨ ਨੂੰ ਤੁਸੀਂ ਰੀਲੌਂਚ ਨਹੀਂ ਕਰ ਸਕਦੇ। ਕਿਸੇ ਵੀ ਕੰਟਰੀ ਤੋਂ ਤੁਹਾਡੀ ਐਪਲੀਕੇਸ਼ਨ ਰਿਫਿਊਜ਼ ਹੋ ਗਈ ਹੈ ਜਾਂ ਕੋਈ ਵੀਜ਼ਾ ਆਫੀਸਰ ਸੈਟਿਸਫਾਈ ਨਹੀਂ ਸੀਗਾ ਜਿਹਨੇ ਤੁਹਾਨੂੰ ਪਰਟੀਕੁਲਰ ਕੰਟਰੀ ਦੇ ਵਿੱਚ ਵੀਜ਼ਾ ਨਹੀਂ ਦਿੱਤਾ, ਤੁਸੀਂ ਅਲਟਰਨੇਟ ਕੰਟਰੀ ਦੇ ਵਿੱਚ ਕਿਸੇ ਹੋਰ ਕੰਟਰੀ 'ਚ ਅਪਲਾਈ ਕਰਕੇ ਉਹਦੇ 'ਚ ਵੀਜ਼ਾ ਗ੍ਰਾਂਟ ਕਰਾ ਸਕਦੇ ਹੋ। ਸੋ ਇਸੇ ਲਈ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਕੰਟਰੀ ਦੀ ਸਿਲੈਕਸ਼ਨ ਆ ਅਕੋਰਡਿੰਗ ਟੂ ਪ੍ਰੋਫਾਈਲ ਤੁਹਾਨੂੰ ਦੇਖਣੀ ਪਏਗੀ। ਕੁਛ ਤੁਹਾਡੇ ਏਜੰਟਸ ਦੇ ਉੱਪਰ ਡਿਪੈਂਡ ਕਰੇਗਾ ਕਿ ਕਿੰਨਾ ਕੁ ਵੈਲ ਐਕਸਪੀਰੀਅੰਸ ਏਜੰਟ ਹੈਗਾ ਜਿਹੜਾ ਤੁਹਾਨੂੰ ਪ੍ਰੋਪਰਲੀ ਗਾਈਡ ਕਰੇਗਾ ਸੋ ਕਿ ਤੁਸੀਂ ਆਪਣਾ ਵੀਜ਼ਾ ਗ੍ਰਾਂਟ ਕਰਵਾ ਪਾਓਗੇ।